ਇੱਥੇ ਮੀਟ ਦੀ ਕੁਆਲਿਟੀ ਅਤੇ ਹਾਈਜੀਨ ਦਾ ਪੂਰਾ ਖਿਆਲ ਰੱਖਿਆ ਜਾਂਦਾ। ਜਿਹੜੇ ਵੀ ਐਨੀਮਲਸ ਇੱਥੇ ਆਉਂਦੇ ਨੇ ਉਹਨਾਂ ਨੂੰ ਪਹਿਲਾਂ ਰਿਸੀਵਿੰਗ ਏਰੀਆ 'ਚ ਰਿਸੀਵ ਕੀਤਾ ਜਾਂਦਾ, ਉਸ ਤੋਂ ਬਾਅਦ ਉਹਨਾਂ ਦਾ ਐਂਟੀਮੋਰਟਮ ਐਗਜ਼ਾਮੀਨੇਸ਼ਨ ਕੀਤਾ ਜਾਂਦਾ ਡਾਕਟਰਸ ਵੱਲੋਂ। ਐਨੀਮਲਸ ਪਾਸ ਕਰਦੇ ਨੇ ਉਸ ਐਗਜ਼ਾਮੀਨੇਸ਼ਨ ਨੂੰ, ਉਹਨਾਂ ਦੀ ਸਲੋਟਰਿੰਗ ਹੁੰਦੀ ਹੈ ਉਸ ਤੋਂ ਬਾਅਦ, ਅਤੇ ਸਲੋਟਰਿੰਗ ਤੋਂ ਬਾਅਦ ਪੋਸਟਮਾਰਟਮ ਐਗਜ਼ਾਮੀਨੇਸ਼ਨ ਕੀਤਾ ਜਾਂਦਾ, ਉਹ ਵੀ ਡਾਕਟਰਸ ਵੱਲੋਂ ਕੀਤਾ ਜਾਂਦਾ। ਅਤੇ ਜਿਹੜੇ ਐਨੀਮਲਸ ਪੋਸਟਮਾਰਟਮ ਐਗਜ਼ਾਮੀਨੇਸ਼ਨ 'ਚ ਪਾਸ ਹੁੰਦੇ ਨੇ ਉਹਨਾਂ 'ਤੇ ਸਟੈਂਪ ਲੱਗਦੀ ਹੈ ਮਿਊਂਸੀਪਲ ਕਾਰਪੋਰੇਸ਼ਨ ਲੁਧਿਆਣਾ ਦੀ। ਉਹ ਸਟੈਂਪ ਜਿਹੜੀ ਲੱਗਦੀ ਹੈ, ਇੰਕ ਹੁੰਦੀ ਆ, ਉਹ ਵੀ ਐਡੀਬਲ ਹੁੰਦੀ ਹੈ, ਮਤਲਬ ਉਹ ਵੀ ਖਾਈ ਜਾ ਸਕਦੀ ਹੈ ਤਾਂ ਕਿ ਉਹ ਵੀ ਮੀਟ ਨੂੰ ਨੁਕਸਾਨ ਨਹੀਂ ਪਹੁੰਚਾਉਂਦੀ। ਇੱਥੇ ਜਿਹੜਾ ਵੀ ਪ੍ਰੋਸੈਸ ਹੋ ਰਹੇ ਨੇ ਉਹ ਸਾਰੇ ਮਸ਼ੀਨਾਂ ਦੁਆਰਾ ਹੋ ਰਹੇ ਨੇ, ਡੈਮੀਨੇਸ਼ਨ ਦਾ ਖਤਰਾ ਘਟਾਇਆ ਜਾ ਸਕੇ ਅਤੇ ਲੋਕਾਂ ਨੂੰ ਵਧੀਆ ਤੋਂ ਵਧੀਆ ਮੀਟ ਦਿੱਤਾ ਜਾ ਸਕੇ। ਹੈਲਥ ਇਜ਼ ਵੈਲਥ। ਜੇਕਰ ਸਾਡੀ ਹੈਲਥ ਚੰਗੀ ਹੈ ਤਾਂ ਅਸੀਂ ਹਰ ਕੰਮ ਕਰ ਸਕਦੇ ਹਾਂ, ਹਰ ਚੀਜ਼ ਚੰਗੀ ਤਰ੍ਹਾਂ ਕਰ ਸਕਦੇ ਹਾਂ ਅਤੇ ਆਪਣੀ ਲਾਈਫ ਨੂੰ ਖੁੱਲ੍ਹ ਕੇ ਜੀ ਸਕਦੇ ਹਾਂ। ਅਤੇ ਨਗਰ ਨਿਗਮ ਲੁਧਿਆਣਾ ਲੁਧਿਆਣਾ ਵਾਸੀਆਂ ਦੀ ਸਿਹਤ ਲਈ, ਉਹਨਾਂ ਦੀ ਹੈਲਥ ਲਈ ਬਹੁਤ ਹੀ ਕੰਸਰਨਡ ਹੈ। ਅਤੇ ਇਸੇ ਪਰਪਜ਼ ਨਾਲ ਨਗਰ ਨਿਗਮ ਲੁਧਿਆਣਾ ਨੇ ਪੂਰੇ ਨੌਰਥ ਇੰਡੀਆ ਦਾ ਸਭ ਤੋਂ ਚੰਗਾ, ਸਭ ਤੋਂ ਵਧੀਆ, ਸਭ ਤੋਂ ਮਾਡਰਨ ਸਲੋਟਰ ਹਾਊਸ ਲੁਧਿਆਣਾ ਵਿਖੇ ਬਣਾਇਆ ਹੈ। ਅਸੀਂ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜੋ ਵੀ ਅਸੀਂ ਨੌਨ ਵੈਜ ਕੰਜ਼ਿਊਮ ਕਰਦੇ ਹਾਂ, ਭਾਵੇਂ ਅਸੀਂ ਕਿਸੇ ਰੈਸਟੋਰੈਂਟ ਤੋਂ ਕੰਜ਼ਿਊਮ ਕਰਦੇ ਹਾਂ, ਕਿਸੇ ਢਾਬੇ ਤੋਂ ਲੈਂਦੇ ਹਾਂ, ਕਿਸੇ ਹੋਟਲ ਵਿੱਚ ਜਾ ਕੇ ਖਾਂਦੇ ਹਾਂ, ਜਾਂ ਆਪਾਂ ਘਰ ਲਿਆ ਕੇ ਵੀ ਜੇ ਮੀਟ ਬਣਾਉਂਦੇ ਹਾਂ, ਅਸੀਂ ਇਹ ਜ਼ਰੂਰ ਚੈੱਕ ਕਰੀਏ ਕਿ ਉਹ ਕਿੱਥੋਂ ਆ ਰਿਹਾ ਹੈ ਸਾਡੇ ਕੋਲ, ਉਹ ਚੈੱਕਡ ਹੈ, ਸਰਟੀਫਾਈਡ ਹੈ, ਉਸਨੂੰ ਕੋਈ ਬਿਮਾਰੀ ਤਾਂ ਨਹੀਂ ਹੈ। ਅਤੇ ਉਸਨੂੰ ਚੈੱਕ ਕਰਕੇ ਹੀ ਅਸੀਂ ਮਾਰਕੀਟ ਤੋਂ ਪਰਚੇਸ ਕਰੀਏ ਜਾਂ ਕਿਸੇ ਹੋਟਲ ਰੈਸਟੋਰੈਂਟ ਢਾਬੇ 'ਤੇ ਜਾ ਕੇ ਉਸਨੂੰ ਕੰਜ਼ਿਊਮ ਕਰੀਏ। ਅਤੇ ਸ਼ੋਪਕੀਪਰ ਤੋਂ, ਸੈਲਰ ਤੋਂ ਜਾਂ ਹੋਟਲ ਰੈਸਟੋਰੈਂਟ ਦੇ ਮਾਲਕ ਨੂੰ ਇਨਸਿਸਟ ਕਰੀਏ ਕਿ ਜੀ ਸਾਨੂੰ ਨਗਰ ਨਿਗਮ ਲੁਧਿਆਣਾ ਦੀ ਸੀਲ ਦਿਖਾਓ, ਸਟੈਂਪਿੰਗ ਦਿਖਾਓ, ਅਸੀਂ ਸਰਟੀਫਾਈਡ ਮੀਟ ਹੀ ਖਰੀਦਣਾ ਹੈ, ਉਸੇ ਨੂੰ ਹੀ ਕੰਜ਼ਿਊਮ ਕਰਨਾ ਹੈ ਅਤੇ ਆਪਣੀ ਸਿਹਤ ਵੱਲ ਧਿਆਨ ਦੇਣਾ ਹੈ। ਥੈਂਕ ਯੂ।